वाहिगुरु नित बचन उचारे, वाहिगुरु को हृदय तारे, आगे आवत सिंह जो पावे, वाहिगुरु की फतेह बुलावे। अकाल चैनल देख रही सारी संगत को इस निमाने के सेवक सुरन सिंह और नगुर फतेह प्रवान करो कृपा गज बज के फतेह बुलाओ जी। वाहिगुरु जी का खालसा, वाहिगुरु जी की फतेह। संगत जी, आप जी देख रहे हो अकाल चैनल, आप सारे का हरमन प्यारा प्रोग्राम ज्ञान की सांझ लैके हाजिर है सुरन सिंह। इस प्रोग्राम राही असी आप जी दे नाल जो सिख धर्म के सिद्धांत हैं, गुरु साहब जी का जो जीवन है, उपदेश है, गुरबाणी के वो सिद्धांत जो आज के समय के बहुत जरूरी हैं, वो सांझे करन दा यतन करते हैं। संगत जीओ, अज के इस ज्ञान की सांझ प्रोग्राम के आप जी के नाल विचार चर्चा करांगे धन गुरु नानक देव जी महाराज के जीवन बारे, सिद्धांतों बारे। उन्होंने जो सानू उपदेश बख्शिश किए, उन्होंने जो नवीं पैड़ा साढ़े लिए बनाई, जो नवे पूरने पाए, उन्हां बारे गल करांगे, क्योंकि अज धन गुरु नानक देव जी महाराज का ज्योति जोत समाउण दा दिहाड़ा है। साढ़े अज के इस ज्ञान की सांझ प्रोग्राम के अपने वडमुले विचार साढ़े नाल सांझे करन लई उचेचे तौर पर साढ़े पास पुजे ने पातशाह भाई परमजीत सिंह जी, जो कि ग्रंथी की सेवा निभा रहे हैं गुरुद्वारा रकाबगंज साहब विखे। भाई साहब जी, अकाल चैनल के दिल्ली स्टूडियो के आप जी का जी आया नूं, आओ सब तो पहला संगतां दे नाल फतेह सांझी करिए, गज बज के फतेह बुलाओ। वाहिगुरु जी का खालसा, वाहिगुरु जी की फतेह। भाई साहब जी, जिदा कि असीं हुणे संगत दे नाल वी गल कीती है कि अज धन गुरु नानक देव जी महाराज का ज्योति जोत समाउण दा दिहाड़ा है, गुरु साहिब जी ने सानूं नवें कले सिद्धांत बख्शिश कीते। बिलकुल जी, असीं सब तो पहला यह जानना चाहांगे कि संसार दे विच बड़े वड्डे अवतार पैगंबर आए ने, उन्होंने अपने धर्म धर्म मार्ग मजहब जिहड़े ने बनाए ने चलाए ने दुनिया में दिते, की फर्क है गुरु नानक दे विच ते उन्हां तो पहला आए हुए जिहड़े अवतार ने जां पैगंबर ने, उन्हां दे विच कारला फर्क की है जी? आरंभता विच ही आप जी ने गल कीती है कि धन गुरु नानक पातशाह महाराज जिन्हां दा नवेकला सिद्धांत है और नवेकली कुल मखलूकताक नूं दित्ती हुई एक विचार है। गुरु नानक पातशाह जदों मिशन है, वह विचारां दा मिशन है, और जदों दूसरे पक्षां वल तकदे हां उत्थे विचारां दे नाल नाल किते ना किते आकारां नाल भी जोड़िया गया है। आकार बदलदे ने ते विचार कदे बदलदे ने, बस इन्ना कोई फर्क सी कि गुरु नानक पातशाह सच दी विचार लैके तुरे सी, आकार कोई नाल नहीं सी रखिया, ते कहा सी सिखा तू विचारां दा धारनी बनी, क्योंकि विचार कदे नहीं बदलते। जे वह गुरु नानक पातशाह विच सन ते ट्रांसप्लांट हो के धन गुरु अंगद साहब जी विच आए, अगे चलते चलते वह विचार ही अज गुरु ग्रंथ साहब की पवित्र बाणी विच ने, ते विचार कदे बदलते ने। पहले मत मतांतरां अंदर विचार भी सी ते आकार भी सी, ते आकार बदलते रहे, आकार छोटे वड्डे भी हुंदे ने। हुण जे आकार नाल जोड़िया हुंदा ते गुरु नानक पातशाह दा शरीरिक आकार कुछ होर सी, ते अठवें जामे च आकार बदल गया सी। इसलिए आकार तो तोड़ के विचार नाल जोड़िया सी। इसे नूं भाई गुरदास जी ने कहा सी, मारिया सिक्का जगत विच नानक निर्मल पंथ चलाया। निर्मल माने पवित्र, पंथ माने विचार। गुरु नानक साहब जी ने पवित्र विचार तोरी, तो जिथे विचार होएगी उत्थे तब्दीली सुभाविक है। तो इउं कह लैणा बड़ी चंगी गल होवेगी कि गुरु नानक पातशाह विचार नवेकली दित्ती, इसलिए दूसरियां नालों बाबे नानक दी विचार आम पब्लिक विच बड़ी पॉपूलर हुई। तो वह आपां जे अज इउं कह लईए कि ज्ञान दी सांझ विचारां दी सांझ है। ਸਿਧਾਂਤ ਨੇ
ਅਸੀਂ ਦੇਖ ਰਹੇ ਹਾਂ ਕਿ ਅੱਜ ਗੁਰੂ ਸਾਹਿਬ ਜੀ ਦਾ ਜੋਤੀ ਜੋਤ ਸਮਾਨ ਦਾ ਪੁਰਬ ਹੈ ਜੀ, ਪਰ ਗੁਰੂ ਸਾਹਿਬ ਨੇ ਜੀਵਦਿਆਂ ਹੀ ਭਾਈ ਲਹਿਣੇ ਨੂੰ ਆਪਣੇ ਅੰਗ ਨਾਲ ਲਾ ਕੇ ਅੰਗੇ ਖੁਦ ਖਿਤਾਬ ਦਿੱਤਾ ਤੇ ਅੰਗਰ ਕਹਿ ਕੇ ਆਪਣੀ ਥਾਂ ਬਿਠਾਇਆ ਤੇ ਮੱਥਾ ਟੇਕਿਆ ਜੀ। ਇਹ ਇਤਿਹਾਸ ਦੀ ਪਹਿਲੀ ਘਟਨਾ ਹੈ ਜਾਂ ਇਸ ਤੋਂ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਕਿਸੇ ਧਰਮ ਦੇ ਵਿੱਚ ਹੋਈ ਹੋਵੇ? ਬਿਲਕੁਲ ਵੀ ਨਹੀਂ ਜੀ, ਇਹ ਇਤਿਹਾਸ ਵਿੱਚ ਪਹਿਲੀ ਨਵੇਕਲੀ ਖੇਡ ਸੀ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਥਾਪਿਆ ਲੈਣਾ ਜੀਵਦੇ। ਆਮ ਪਿਤਾ ਤੋਂ ਬਾਅਦ ਪੁੱਤਰ, ਪੁੱਤਰ ਨਹੀਂ ਤੇ ਹੋਰ ਰਿਸ਼ਤੇਦਾਰੀ ਵਿੱਚੋਂ ਨਿਕਟ ਵਰਤ ਹੱਕ ਦੇ ਉੱਤਰਾਧਿਕਾਰੀ। ਬਿਲਕੁਲ ਬਿਲਕੁਲ ਬਿਲਕੁਲ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਇੱਕ ਸੇਵਕ ਨੂੰ, ਆਪਣੇ ਇੱਕ ਚੇਲੇ ਨੂੰ, ਆਪਣੇ ਇੱਕ ਸਿੱਖ ਨੂੰ ਬਾਬੇ ਨਾਨਕ ਨੇ ਆਪਣੇ ਘਰ ਦਾ ਵਾਰਸ ਬਣਾਇਆ। ਇੰਗਲੈਂਡ ਦੀ ਧਰਤੀ ਤੇ ਸਨ 1668 ਨੂੰ ਜਿਸ ਵਕਤ ਜੇਮਸ ਨੂੰ, ਪਹਿਲਾ ਜੇਮਸ ਤੇ ਦੂਸਰੇ ਦਾ ਨਾਮ ਹੀ ਜੇਮਸ ਸੀ, ਉਹਦਾ ਉੱਤਰਾਧਿਕਾਰੀ ਜੋ ਬਣਦਾ ਸੀ, ਜਦੋਂ ਉਹਨੂੰ ਰਾਜਾ ਬਣਾਇਆ ਜਾਣਾ ਸੀ, ਲੋਕਾਂ ਦੀ ਇੱਕੋ ਤਮੰਨਾ ਸੀ ਵੀ ਇਹਨੂੰ ਹੁਣ ਰਾਜਾ ਬਣਾਇਆ ਜਾਏਗਾ, ਥਾਪਿਆ ਜਾਏਗਾ, ਪਰ ਉੱਥੇ ਇੱਕ ਇਨਕਲਾਬ ਲਿਆਂਦਾ ਗਿਆ ਉਹ ਇਸ ਗੱਲ ਦਾ ਵੀ ਜੇਮਸ ਦੀ ਥਾਂ ਤੇ ਉਹਦੀ ਧੀ ਨੂੰ ਤੇ ਜਵਾਈ ਨੂੰ ਦੇਸ਼ ਦਾ ਰਾਜਾ ਬਣਾ ਦਿੱਤਾ ਗਿਆ। ਲੋਕਾਂ ਵਿੱਚ ਇਹ ਬੜੀ ਵੱਡੀ ਗੱਲ ਦੀ ਚਰਚਾ ਹੋਈ ਵੀ ਦੇਖੋ ਕਿੱਡਾ ਵੱਡਾ ਇਨਕਲਾਬ ਆ ਗਿਆ, ਬਈ ਇੱਕ ਰਿਸ਼ਤਾ ਖੂਨ ਦਾ ਸੀਗਾ ਉਹ ਨਾ ਹੋ ਕੇ ਇੱਕ ਧੀ ਤੇ ਜਵਾਈ ਨੂੰ ਰਾਜ ਦੇ ਦਿੱਤਾ ਗਿਆ। ਉਹ ਗੱਲ ਫਿਰ ਇਤਿਹਾਸ ਵਿੱਚ ਪੜ੍ਹਾਈ ਵੀ ਜਾਣ ਲੱਗ ਪਈ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਇਸ ਸਿਧਾਂਤ ਨੂੰ ਵੀ ਭਾਵੇਂ ਉਹ ਖੂਨ ਦਾ ਰਿਸ਼ਤਾ ਨਾ ਹੋ ਕੇ ਧੀ ਜਵਾਈ ਦਾ ਹੈ ਤੇ ਪਰਿਵਾਰਿਕ ਰਿਸ਼ਤਾ ਹੀ ਨਾ, ਧੀ ਵੀ ਕੋਈ ਬਗਾਨੀ ਤੇ ਨਹੀਂ, ਉਸਦੀ ਆਪਣੀ ਸੀ। ਪਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਚਰਨ ਸ਼ਰਨ ਵਿੱਚ ਰਹੇ 7 ਸਾਲ ਭਾਈ ਲਹਿਣੇ ਨੂੰ ਆਪਣਾ ਅੰਗ ਨਾਲ ਅੰਗ ਜੋੜਿਆ ਤੇ ਅੰਗਦ ਬਣਾਇਆ। ਤੇ ਭਾਈ ਗੁਰਦਾਸ ਜੀ ਵੀ ਕਹਿੰਦੇ ਨੇ ਥਾਪਿਆ ਲਹਿਣਾ ਜੀਵਦ ਹੈ, ਛਤਰ ਬਸ ਗੁਰਿਆਈ ਦਾ ਛਤਰ ਸਿਰ ਤੇ ਝੁਲਾ ਦਿੱਤਾ 1532। ਧੰਨ ਗੁਰੂ ਨਾਨਕ ਪਾਤਸ਼ਾਹ ਰਾਵੀ ਦਰਿਆ ਦੇ ਕਿਨਾਰੇ ਤੇ ਆਪਣਾ ਟਿਕਾਣਾ ਬਣਾਉਂਦੇ ਨੇ ਕਰਤਾਰਪੁਰ ਸਾਹਿਬ, ਉੱਥੇ ਹੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਗੁਰੂ ਅੰਗਦ ਸਾਹਿਬ ਭਾਈ ਲਹਿਣੇ ਦੇ ਰੂਪ ਵਿੱਚ ਉੱਥੇ ਪਹੁੰਚਦੇ ਨੇ। 1532 ਤੋਂ ਲੈ ਕੇ ਸਨ 1539 ਤੱਕ 7 ਸਾਲ ਦਾ ਸਮਾਂ ਬਣਦਾ। ਉਹਦੇ ਵਿੱਚ ਕਈ ਵਾਰੀ ਖੰਡੂਰ ਸਾਹਿਬ ਆਉਣਾ ਜਾਣਾ ਵੀ ਬਣਦਾ। ਪਰ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ ਕਿ 7 ਸਾਲ ਦੀ ਉਸ ਛੋਟੀ ਜਿਹੀ ਇੱਕ ਸਮੇਂ ਦੀ ਮਿਕਿਆਦ ਵਿੱਚ ਕਿੰਨਾ ਕੁਝ ਭਾਈ ਲਹਿਣੇ ਨੇ ਸਿੱਖ ਲਿਆ ਹੋਏਗਾ ਇੱਕ ਸਿੱਖ ਬਣ ਕੇ, ਕਿ ਗੁਰੂ ਨਾਨਕ ਪਾਤਸ਼ਾਹ ਆਪ ਆਪਣੀ ਜੋਤ ਉਹਦੇ ਵਿੱਚ ਟਿਕਾ ਦਿੰਦੇ। ਤੇ ਅੱਜ 50-50 ਸਾਲ ਹੋ ਗਏ ਨੇ ਗੁਰਦੁਆਰੇ ਜਾਂਦੇ ਹਾਂ, ਸ਼ਾਇਦ ਅਸੀਂ ਉਹਨਾਂ ਕੁਝ ਨਹੀਂ ਸਿੱਖ ਪਾਏ। ਉਹਦਾ ਰੀਜ਼ਨ ਸਾਨੂੰ ਜੋ ਸਮਝ ਆਉਂਦਾ ਭਾਈ ਸਾਹਿਬ ਜੀ, ਜੀ ਜੋ ਜਿੱਥੇ ਤੱਕ ਮੇਰੀ ਸਮਝ ਜਿਹੜੀ ਕੰਮ ਕਰਦੀ ਹੈ, ਇਹ ਅਸੀਂ ਨਾ ਵਿਚਾਰ ਨੂੰ ਪਿੱਛੇ ਰੱਖਿਆ, ਆਕਾਰ ਨੂੰ ਅੱਗੇ ਰੱਖਿਆ। ਬਿਲਕੁਲ, ਅਸੀਂ ਗੁਰੂ ਨਾਨਕ ਦੀ ਵਿਚਾਰਧਾਰਾ ਨਹੀਂ ਲਈ, ਗੁਰੂ ਨਾਨਕ ਦੀ ਫੋਟੋ ਜ਼ਰੂਰ ਸਾਡੇ ਘਰ 'ਚ ਹੈ। ਬਿਲਕੁਲ ਬਿਲਕੁਲ, ਗੁਰੂ ਨਾਨਕ ਦੇ ਫੋਟੋ ਦਾ ਲਾਕਟ ਸਾਡੇ ਗੱਲ 'ਚ ਹੈਗਾ ਜੀ, ਪਰ ਗੁਰੂ ਨਾਨਕ ਦੀ ਜੋ ਵਿਚਾਰਧਾਰਾ ਹੈ, ਜਿਹੜੇ ਕਰਮ ਕਾਂਡਾਂ ਤੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਬਾਹਰ ਕੱਢਿਆ ਸੀ ਜੀ, ਜਿਹੜੇ ਵਹਿਮਾਂ ਭਰਮਾਂ ਚੋਂ ਸਾਨੂੰ ਬਾਹਰ ਕੱਢਿਆ ਸੀ ਜੀ, ਜਿਹੜਾ ਸਿੱਧਾ ਸਾਡਾ ਰਿਸ਼ਤਾ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜਿਆ ਸੀ, ਅਸੀਂ ਉਹ ਕਿਤੇ ਭੁੱਲ ਗਏ, ਕਿਤੇ ਲਾਂਭੇ ਰਹਿ ਗਏ। ਉੱਥੇ ਜਾ ਕੇ ਅਸੀਂ ਫਿਰ ਨੱਕ ਰੰਗ ਲੱਗ ਪਏ, ਉਹਨਾਂ ਅੱਗੇ ਜਾ ਕੇ ਫਿਰ ਅਸੀਂ ਮੱਥੇ ਝੁਕਾਉਣ ਲੱਗ ਗਏ, ਸਿਰ ਝੁਕਾਉਣ ਲੱਗ ਪਏ, ਜਿਹੜੇ ਸਾਨੂੰ ਸਵਾਏ ਬਰਬਾਦੀ ਦੇ, ਸਵਾਏ ਕੁਰਾਹੇ ਪਾਉਣ ਦੇ, ਸਵਾਏ ਡੋਬਣ ਦੇ ਕੁੱਝ ਨਹੀਂ ਦੇ, ਕੁੱਝ ਨਹੀਂ ਦੇ। ਔਰ ਬੜੇ ਦੁੱਖ ਦੀ ਗੱਲ ਹੈ, ਅਫਸੋਸ ਵੀ ਹੈ ਜੀ, ਕਿ ਗੁਰੂ ਸਾਹਿਬ ਨੇ ਇਹਨਾਂ ਕਰਮ ਕਾਂਡਾਂ ਚੋਂ ਬਾਹਰ ਕੱਢ ਦਿੱਤਾ ਵਿਚਾਰ ਦੇ ਨਾਲ, ਵਿਚਾਰ ਦੇ ਨਾਲ, ਤੇ ਅੱਜ ਅਸੀਂ ਉਹਨਾਂ ਕਰਮ ਕਾਂਡਾਂ ਦੇ ਵਿੱਚ ਲਿਪਤ ਹੋ ਕੇ ਗੁਰੂ ਸਾਹਿਬ ਜੀ ਦੇ ਜੋਤੀ ਜੋਤ ਸਮਾਨ ਦੇ ਇਸ ਦਿਹਾੜੇ ਨੂੰ ਵੀ 10ਵੀਂ ਦੇ ਸ਼ਰਾਧ ਦੇ ਰੂਪ ਦੇ ਵਿੱਚ ਮਨਾਉਣ ਲੱਗ। ਬਿਲਕੁਲ ਜੀ, ਬਿਲਕੁਲ, ਇਹ ਕਿੱਡੀ ਮਾੜੀ ਸੋਚ ਜਿਹੜੀ ਹੈ। ਬਿਲਕੁਲ ਜੀ, ਬਿਲਕੁਲ, ਸਤਿਗੁਰ ਜੀ, ਇਹਦੇ ਪਿੱਛੇ ਕਾਰਨ ਕੀ, ਕੁਝ ਇਹੋ ਜਿਹੀਆਂ ਕੋਈ ਤਾਕਤਾਂ ਨੇ ਇਹਦੇ ਪਿੱਛੇ, ਜਾਂ ਫਿਰ ਸਾਡੀ ਆਪਣੀ ਅਗਿਆਨਤਾ ਹੈ, ਅਸੀਂ ਵਿਚਾਰਾਂ ਵੱਲ ਨਹੀਂ ਜਾ ਰਹੇ ਜੀ, ਇਹਦੇ ਪਿੱਛੇ ਕੀ ਕਾਰਨ ਜੀ? ਇਹਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਕਿ ਸਿੱਖ ਧਰਮ ਜਦੋਂ ਵਿਚਰਦਾ ਹੈ, ਇਹਦੇ ਸਾਹਮਣੇ ਇੱਕ ਤਬਕਾ ਹੈ, ਉਹ ਹੈ ਹਿੰਦੂ ਸਮਾਜ।
ਜਦੋਂ ਸਿੱਖ ਵਿਚਰਦਾ ਹੈ ਤੇ ਉਹਨਾਂ ਦੇ ਨਾਲ ਨਾਲ ਟੱਚ ਹੋ ਕੇ ਗੁਜ਼ਰਦਾ ਹੈ। ਪਰ ਜੇ ਤੇ ਇਹ ਵਿਚਾਰਾਂ ਦਾ ਪੂਰਨ ਤੌਰ ਤੇ ਗੁਰੂ ਨਾਨਕ ਸਾਹਿਬ ਦੀਆਂ ਵਿਚਾਰਾਂ ਦਾ ਧਾਰਨੀ ਹੈ, ਫਿਰ ਤੇ ਜਿੱਥੇ ਮਰਜ਼ੀ ਵਿਚਰੇ ਇਹਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਹੋਏਗੀ। ਹੁਣ ਹੋਇਆ ਕਿ ਇਹ ਬਾਹਰੀ ਤੌਰ ਤੇ ਸਿੱਖ ਸੀ ਤੇ ਅੱਜ ਵੀ ਹੈ, ਪਰ ਵਿਚਾਰਾਂ ਦੇ ਤੌਰ ਤੇ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਨਹੀਂ ਬਣਿਆ। ਹੁਣ ਆਲੇ ਦੁਆਲੇ ਘੁੰਮਦਾ ਹਿੰਦੂ ਸਮਾਜ, ਤੇ ਜਦੋਂ ਸਿੱਖ ਆਲੇ ਦੁਆਲੇ ਘੁੰਮਦਾ ਵਿਚਰਦਾ ਤੇ ਕੀ ਦੇਖਦਾ ਕੀ ਸੁਣਦਾ, ਕਿ ਵੀ ਸਰਾਧ ਕਰਾਉਣੇ ਚਾਹੀਦੇ ਨੇ, ਫਲਾਨੇ ਨੇ ਕਰਾਏ ਨੇ ਸਾਨੂੰ ਵੀ ਕਰਾਉਣੇ ਚਾਹੀਦੇ ਨੇ। ਜੇ ਇਤਿਹਾਸ ਦਾ ਪਿਛੋਕੜ ਦੇਖਦੇ ਹਾਂ ਤੇ ਇੱਥੋਂ ਤੱਕ ਵੀ ਲਿਖ ਦਿੱਤਾ ਗਿਆ ਪੁਰਾਤਨ ਜਨਮ ਸਾਖੀਆਂ ਅੰਦਰ ਕਿ ਗੁਰੂ ਨਾਨਕ ਸਾਹਿਬ ਦੀ ਪਤਨੀ ਨੂੰ ਪਤਾ ਲੱਗਾ ਵੀ ਸਤਿਗੁਰੂ ਜੋਤੀ ਜੋਤ ਸਮਾਉਣ ਲੱਗੇ ਨੇ, ਤੇ ਕਹਿੰਦੀ ਹੈ ਕਿ ਪਤੀ ਦੇਵ ਆਪ ਜੀ ਜੋਤੀ ਜੋਤ ਸਮਾਉਣ ਲੱਗੇ ਹੋ ਤੇ ਕੱਲ੍ਹ ਤੇ ਆਪ ਜੀ ਦੇ ਪਿਤਾ ਦਾ ਸ਼ਰਾਧ ਹੈ ਤੇ ਆਪ ਦੋ ਦਿਨ ਬਾਅਦ ਜੋਤੀ ਜੋਤ ਸਮਾ ਜਾਣਾ, ਪਹਿਲਾਂ ਪਿਤਾ ਦਾ ਸ਼ਰਾਧ ਕਰ ਲਓ। ਹੁਣ ਕਿੱਡੀ ਹੈਰਾਨੀ ਦੀ ਗੱਲ ਹੈ ਵੀ ਜੋ ਗੁਰੂ ਨਾਨਕ ਪਾਤਸ਼ਾਹ ਆਪ ਪਵਿੱਤਰ ਬਾਣੀ ਅੰਦਰ ਵਿਚਾਰ ਦਿੰਦੇ ਨੇ ਕਿ ਸ਼ਰਾਧ ਇੱਕ ਸਮਾਜ ਵੱਲੋਂ ਲੁੱਟਣ ਦੇ ਲਈ ਬਣਾਈ ਗਈ ਇੱਕ ਮਨੌਤ ਹੈ, ਔਰ ਉਸੇ ਗੁਰੂ ਨਾਨਕ ਸਾਹਿਬ ਦਾ ਸ਼ਰਾਧ ਸਿੱਖ ਮਨਾ ਰਹੇ ਹੈ ਔਰ ਗੁਰੂ ਨਾਨਕ ਸਾਹਿਬ ਦੇ ਕੋਲੋਂ ਆਪਣੇ ਪਿਤਾ ਦਾ ਸ਼ਰਾਧ ਕਰਾਇਆ ਜਾ ਰਿਹਾ ਹੈ। ਇਤਿਹਾਸ ਵਿੱਚ ਇਹ ਵੀ ਜ਼ਿਕਰ ਹੈ। ਉਹਦਾ ਕਾਰਨ ਕੀ ਹੈ ਵੀ ਸਿੱਖ ਅਗਰ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਦੀ ਵਿਚਾਰ ਦਾ ਧਾਰਨੀ ਹੋਏਗਾ ਤੇ ਆਪਣੇ ਆਪ ਉਸ ਗੱਲ ਨੂੰ ਪਕੜ ਲਏਗਾ ਵੀ ਇਹ ਜ਼ਰੂਰ ਗੁਰਮਤਿ ਤੋਂ ਮੈਨੂੰ ਦੂਰ ਲਿਜਾਣ ਵਾਸਤੇ ਗੱਲ ਲਿਖ ਦਿੱਤੀ ਗਈ ਹੈ, ਔਰ ਫਿਰ ਸਤਿਗੁਰੂ ਬਾਣੀ 'ਚ ਸ਼ਰਾਧਾਂ ਬਾਰੇ ਬੜਾ ਪਿਆਰਾ ਬਚਨ ਕਰਦੇ ਨੇ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੇ ਜਾਤ, ਸੱਤਵੇਂ ਸਾਂਝ ਕੀਆ ਘਰਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨਾਵੇਂ ਧੌਲੇ ਉੱਬੇ ਸ਼ਾਹ, ਦਸਵੇਂ ਦੱਦਾ ਹੋਆ ਸੁਆਹ, ਗਏ ਸੰਗੀਤ ਪੁਕਾਰੀ ਧਾ, ਉੱਡਿਆ ਹੰਸ ਦਸਾਏ ਰਾਹ, ਆਇਆ ਗਿਆ ਮੋਇਆ ਨਾ, ਪਿੱਛੇ ਪੱਤਲ ਸਦੀਏ ਕਾਉ, ਨਾਨਕ ਮਨਮੁਖ ਅੰਧ ਪਿਆਰ, ਵਾਹਿਗੁਰੂ ਡੂਬਾ ਸੰਸਾਰ। ਸਤਿਗੁਰੂ ਨੇ ਬੰਦੇ ਦੇ ਜੀਵਨ ਦੀ ਪੜਾਅ ਬਿਆਨ ਕੀਤੇ। ਅਖੀਰ 'ਚ ਸਤਿਗੁਰੂ ਕਹਿੰਦੇ ਨੇ ਨਾਵੇਂ ਧੌਲੇ ਉੱਬੇ ਸ਼ਾਹ, ਨਾਵਾਂ ਪੜਾਅ ਆਇਆ, ਸਰੀਰ ਦੇ ਸਾਰੇ ਕੇਸ ਚਿੱਟੇ ਹੋ ਗਏ, ਧੌਲੇ ਉੱਬੇ ਸਾਹ, ਹਉਕੇ ਲੈ ਕੇ ਹੁਣ ਸਾਹ ਲੈਂਦਾ, ਔਖੇ ਸਾਹ ਆਉਂਦੇ ਨੇ, ਨਾਵੇਂ ਧੌਲੇ ਉੱਬੇ ਸਾਹ, ਦਸਵੇਂ ਦੱਦਾ ਹੋਆ ਸੁਆਹ, ਬੰਦਾ ਸੁਆਹ ਹੋ ਗਿਆ ਵੀ ਸਵਾਸ ਚਲੇ ਗਏ, ਗਏ ਸੰਗੀਤ ਜਿਹੜੇ ਸਾਥੀ ਸਨ ਨਾਲ ਗਏ ਸ਼ਮਸ਼ਾਨ ਘਾਟ ਤੱਕ, ਜਿਹੜਾ ਬਹੁਤਾ ਨਿਕਟਵਰਤੀ ਮਿੱਤਰ ਸੀ ਪੁਕਾਰੀ ਧਾ, ਉਹਨੇ ਧਾ ਮਾਰੀ ਵੀ ਮੇਰਾ ਸਾਥੀ ਚਲਾ ਗਿਆ। ਸਤਿਗੁਰੂ ਹੁਣ ਕਹਿੰਦੇ ਨੇ ਆਇਆ ਗਿਆ, ਬੰਦਾ ਧਰਤੀ ਤੇ ਆਇਆ ਸੀ ਆ ਕੇ ਚਲਾ ਗਿਆ, ਮੋਇਆ ਨਾਉ ਉਹਦਾ ਨਾਮ ਹੀ ਮਰ ਗਿਆ ਵੀ ਖਤਮ ਹੋ ਗਿਆ ਬੰਦਾ, ਨਾਂ ਦੇ ਨਾਲ ਵੀ ਲੇਟ ਲਫ਼ਜ਼ ਲੱਗ ਗਿਆ। ਫਿਰ ਪਾਤਸ਼ਾਹ ਕਹਿੰਦੇ ਨੇ ਵੀ ਆਇਆ ਸੀ ਚਲਾ ਗਿਆ, ਤੂੰ ਹਜੇ ਵੀ ਸਮਝ ਕੇ ਬੈਠਾ ਵੀ ਮਰਿਆ ਕੋਈ ਨੀ, ਕਿਉਂਕਿ ਮੰਨਿਆ ਜਾਂਦਾ ਵੀ ਪਿੱਤਰਾਂ ਦੇ ਨਿਮਤ ਸ਼ਰਾਧ ਕਰਾਇਆ ਜਾ ਰਿਹਾ ਹੈ, ਤੇ ਇਹ ਕਿਹਾ ਜਾਂਦਾ ਵੀ ਪ੍ਰਾਣੀ ਪਿੱਤਰ ਲੋਕ ਵਿੱਚ ਇੰਤਜ਼ਾਰ ਕਰਦਾ ਵੀ ਜਦੋਂ ਅੱਸੂ ਦੇ ਮਹੀਨੇ ਦੀ ਪੁੰਨਿਆ ਆਏਗੀ, ਪੁੰਨਿਆ ਤੋਂ ਲੈ ਕੇ ਮੱਸਿਆ ਤੱਕ ਸ਼ਰਾਧ ਚੱਲਣਗੇ, ਸਾਡਾ ਪਿੱਛੇ ਧੀ ਪੁੱਤਰ ਸ਼ਰਾਧ ਕਰਾਏਗਾ ਤਾਂ ਸਾਨੂੰ ਖਾਣ ਨੂੰ ਮਿਲੇਗਾ। ਹੁਣ ਭੋਜਨ ਤੇ ਸਾਡੇ ਤਨ ਦੀ ਖੁਰਾਕ, ਤੇ ਤਨ ਤੇ ਇੱਥੇ ਹੀ ਸਾੜ ਦਿੱਤਾ ਸੀ ਪੁੱਤਰ ਨੇ, ਹੁਣ ਤਨ ਦੀ ਖੁਰਾਕ ਹੈ ਭੋਜਨ, ਭੋਜਨ ਅੱਗੇ ਪਹੁੰਚਣਾ ਕੋਈ ਨਹੀਂ, ਖਾਣਾ ਕਿਸੇ ਨੇ ਹੈ, ਖਾਣ ਵਾਲਾ ਪੰਡਿਤ ਹੋਏਗਾ ਜਾਂ ਅਵੇਸਲਾ ਗਿਆਨ ਤੋਂ ਵਿਚਾਰ ਤੋਂ ਗ੍ਰੰਥੀ ਵੀ ਹੋ ਸਕਦਾ ਹੈ। ਸੱਚ ਵਿੱਚ ਇਹ ਵੀ ਅਗਰ ਗ੍ਰੰਥੀ ਗੁਰਮਤ ਤੋਂ ਅਵੇਸਲਾ ਨਾ ਹੁੰਦਾ ਤੇ ਪਿਆਰ ਨਾਲ ਸਮਝਾਉਂਦਾ ਭਾਈ ਇਹ ਤੇ ਕਰਮ ਕਾਂਡ ਹੈ, ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰ ਤਾਂ ਆਹ ਗੱਲ ਕਹਿੰਦੀ ਹੈ। ਬਿਲਕੁਲ ਜੀ ਸੰਗਤ ਜੀ, ਇਹ ਗੁਰੂ ਨਾਨਕ ਦੀ ਵਿਚਾਰ, ਗੁਰੂ ਨਾਨਕ ਦਾ ਸਿਧਾਂਤ, ਅਸੀਂ ਇਸੇ ਤਰ੍ਹਾਂ ਅੱਗੇ ਗੱਲ ਚਲਾਵਾਂਗੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਦਿਹਾੜਾ ਹੈ, ਇਸ ਨੂੰ ਸ਼ਰਾਧ ਕਰਕੇ ਅਸੀਂ ਪਾਪ ਨਾ ਕਮਾਈਏ, ਸ਼ਰਾਧ ਕਹਿ ਕੇ ਪਾਪ ਨਾ ਕਮਾਈਏ। ਅਕਾਲ ਚੈਨਲ ਦੇ ਵਿੱਚ ਪ੍ਰੋਗਰਾਮ ਗਿਆਨ ਦੀ ਸਾਂਝ ਦੇ ਵਿੱਚ ਇਸ ਵੇਲੇ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ, ਦੇਖਦੇ ਰਹੋ ਅਕਾਲ ਚੈਨਲ।
बोले सोने हाल सास भी अकाल। संगत जी अकाल चैनल दे विच एक बार फिर आप जी नूं जीआं नूं आखदा है आप जी दा हरमन प्यारा प्रोग्राम ज्ञान दी सांझ लैके स्वरण सिंह। अज दे इस प्रोग्राम दे विच असीं गल कर रहे हां धन गुरु नानक देव जी महाराज दे सिद्धांतां दी विचारां। अज धन गुरु नानक देव जी महाराज दा ज्योति जोत समान दा दिहाड़ा है, क्योंकि कुछ लोग अवेसली विचारां दे ना चलदिआं गुरु साहिब दे सिद्धांतां दे नाल ना जुड़दे आ, गुरु साहिब जी दे इस ज्योति जोत समाउण दे दिहाड़े नूं दसवीं के श्राद्ध के रूप मनाते हैं। ये साड़ी एक कोशिश है, संगत को यह बेनती भी है, प्रेरणा भी है, तत्थों के नाल गुरबाणी राही ये जानकारी भी देने की असी कोशिश कर रहे हैं कि ये गुरु साहब जो संसार दे विच आए उस अकाल पुरख परमात्मा के नाम का स्नेहा दिता, सतगुर मेरा सदा सदा ना आवे ना जाए, वो अविनाशी पुरख है, सब में रहा समाए, वो तो हमेशा रहने वाला है। सिद्धांत करके, विचार करके, बाणी करके अज भी साढ़े नाल है धन गुरु नानक। एक जे काम करके इस तरह सराध बना के असी पाप ना कमाईए। साढ़े नाल अज के इस ज्ञान की सांझ प्रोग्राम के जुड़े हुए हैं भाई साहब भाई परमजीत सिंह जी, जो कि गुरुद्वारा रकाबगंज साहब धन गुरु तेग बहादुर साहब महाराज का वो इतिहासिक थान जिथे गुरु साहब जी के शरीर का पावन शरीर का संस्कार होया उत्थे ग्रंथी साहब की सेवा निभा रहे हैं। भाई साहब जी असी गल कर रहे सी कि ये जो सराध है गुरु नानक देव जी महाराज ने खंडन किया, पर कि आप जी ने दसिया कि इतिहासकारा ने इदा घटनावां साखियां आप बना के विच पा दित्तियां कि गुरु साहब नूं ही कहा जा रहा कि अपने पिता का श्राद्ध श्राद्ध करो, ते ए, ए, एक बड़ी सोची समझी साजिश है। बिल्कुल जी, बिल्कुल। अज्ञानता वश जिन्हां नूं नहीं पता गुरमत के सिद्धांतों बारे, जिन्हां नूं नहीं पता गुरु नानक देव जी की विचारधारा बारे, जिन्हां ने गुरु नानक देव जी की विचारधारा पढ़न का समझन का यतन ही नहीं किया, उत्थे भी गुरु नानक देव जी की तस्वीर के नाल ही वो प्यार करते रहे ने। बिल्कुल, ते ए उन्हां दी अज्ञानता है, ते उन्हां ने इस गल नूं मन के ते अगे इस पासे होर गई पलांग पुट्टी, पर गुरु साहिब दी कृपा ने ना इस वेले जो पंथ है, जो साडी कौम है, जो साडे जो प्रचारक ने, विचारक ने, जो ग्रंथी सिंह ने, वो बड़े सूझवान हो गए ने, अगे नाल बहुत ही गल का प्रचार भी होया। बिल्कुल, संगतां नूं भी इह प्रचार दे जिहड़ा उह संगतां तक भी पहुंचाया जा रहा है। जी जी, असीं इत्थे गल करना चाहुंदे हां कि जे गुरु नानक देव जी महाराज ने जिथे सराध का खंडन किया, भगतां दी बाणी दे विच भगत कबीर जी भी बहुत सोहणे तरीके दे नाल सराध का खंडन करदे ने, ओह शब्द जरूर संगतां दे नाल सांझा करो जी। होर गए भगत कबीर जी उस पावन शब्द अंदर बड़ा प्यारा रब्बी उपदेश दिंदे ने, जीवत पितर न माने को मुए सिराध कराई, भी जींदिया जी बापू नू बापू नहीं आख्या, जींदिया जी मां नू मां भी नहीं किया, मरण तो बाद हुण मां दे नां दा श्राद है, प्यो दे नां दा श्राद है, जींदिया जी जिस मां ने अपनी छाती की चरबी घोल के बचपन दे विच पुत नू दुध पियालिया हुंदा है, वह मां बुढ़ेपे उसे पुत्र को पानी के गिलास लिए भी तरसती होंगी है, हुण मां चलाना कर गई तो पुत्र बाद विच उहदे लई बदामा की खरीर बनावे, देसी घ्यो दियां पूड़ियां होण, जायकेदार चणियां की सब्जी होवे, ते कवे भी हुण मैं मां दे नां दा श्राद्ध करा रहा। कबीर जी कहिंदे भी जींदिया जी मां नूं ते मां समझिया नहीं, जदों उहदी सेवा करनी सी उस वक्त ते फर्ज अदा कीता नहीं, आ हुण कीता जा रहा सराध, यह निरा पखंड है। जीवत पितर न माने को मुए सिराध कराई, पितर भी बपरे कहो क्या पावे कौआ कूकर खाई। कबीर जी कहण लगे भी ये पितरां नूं कुछ नहीं मिलना, उन्हां नूं कख प्राप्त नहीं होना, यह ते कावां ते कुत्तियां ने सराध खा जाना, क्योंकि अखीरला सराध कावां ते कुत्तियां दे नां दा भी है, जो ब्राह्मण ने तीन तरह के सराध बने ने, जो उधर तुरांगे तो बहुत लंबी विचार बन जाएगी। ते जदों सराधां दी गल आएगी ते ये गल पक्की है भी गुरु नानक दे घर विच इन्हां दा कोई लेना देना नहीं, जिस धर्म मजहब अंदर मन्ने जांदे ने उन्हां नूं मुबारक है जी, पर बाबे नानक दे घर विच इस गुरमत दे सिद्धांत विच विचारां विच इहदा कोई भी तालुकात नहीं है। सतगुरु जी पवित्र बाणी आसा की वार दी ले लईए, जिहदे विच पातशाह ने बड़ा
ਤਰੀਕੇ ਦਾ ਵਿਅੰਗ ਵੀ ਕੱਸਿਆ। ਇਸ ਸ਼ਰਾਧ ਦੀ ਮਨੋਤ ਤੋਂ ਸਿੱਖ ਬਚ ਜਾਏ। ਪਾਤਸ਼ਾਹ ਕਹਿੰਦੇ ਨੇ ਕਿ ਇੱਕ ਬੰਦੇ ਨੇ ਆਪਣੇ ਬਜ਼ੁਰਗ ਦਾ ਸ਼ਰਾਧ ਕਰਾਉਣਾ ਸੀ। ਪੰਡਿਤ ਘਰ ਆ ਗਿਆ, ਕਹਿਣ ਲੱਗਾ ਵੀ ਸ਼ਰਾਧ ਕਰੋ। ਕਹਿੰਦਾ ਵੀ ਮੇਰੇ ਕੋਲ ਇੰਨਾ ਖਰਚਾ ਕਰਨ ਜੋਗਾ ਪੈਸਾ ਨਹੀਂ ਹੈ। ਅਤੇ ਉਹ ਕਹਿੰਦਾ ਵੀ ਜਿਵੇਂ ਮਰਜ਼ੀ ਕਰ, ਨਹੀਂ ਤਾਂ ਪਿੱਤਰ ਲੋਕ ਵਿੱਚ ਬੈਠੇ ਤੇਰੇ ਮਾਂ ਬਾਪ ਤੈਨੂੰ ਤੰਗ ਕਰਨਗੇ। ਹੁਣ ਬੰਦਾ ਸਾਈਕੋਲੋਜੀ ਸੋਚਦਾ ਵੀ ਹੁਣ ਰਾਤੀ ਜੇ ਬਾਪੂ ਸੁਪਨੇ ਵਿੱਚ ਵੀ ਆ ਗਿਆ, ਲੱਗਦਾ ਸ਼ਰਾਧ ਨਹੀਂ ਕਰਾਇਆ ਇਸ ਕਰਕੇ ਆ ਗਿਆ। ਹੈਰਾਨੀ ਦੀ ਗੱਲ ਤੇ ਹੁੰਦੀ ਹੈ ਕਿ ਜਿਸ ਬਾਪੂ ਨੇ ਏਡਾ ਬੈਂਕ ਬੈਲੈਂਸ ਪੁੱਤਲੀ ਇਕੱਠਾ ਕੀਤਾ, ਏਡਾ ਵੱਡਾ ਘਰ ਬਣਾਇਆ, ਗੱਡੀ ਬਣਾ ਕੇ ਦਿੱਤੀ, ਸਭ ਕੁਛ ਕੀਤਾ, ਪੜ੍ਹਾਇਆ ਲਿਖਾਇਆ, ਅੱਜ ਉਹ ਬਾਪੂ ਸੁਪਨੇ ਵਿੱਚ ਵੀ ਚੰਗਾ ਨਹੀਂ ਲੱਗਦਾ। ਉਹ ਤੋਂ ਡਰ ਰਿਹਾ ਵੀ ਸੁਪਨੇ ਚ ਬਾਪੂ ਕਿਉਂ ਆ ਗਿਆ। ਅਸਲ ਚ ਨਾ ਕਿਤੇ ਕੋਖਲਾ ਹੈ ਜੀ ਕਿ ਮੈਂ ਜਿਹੜੇ ਫਰਜ਼ ਨਿਭਾਉਣੇ ਸੀ, ਜਿਹੜਾ ਮੇਰਾ ਫਰਜ਼ ਬਣਦਾ ਸੀ ਸੇਵਾ ਕਰਨ ਦਾ, ਉਹ ਤੇ ਮੈਨੂੰ ਆਵਾਜ਼ਾਂ ਮਾਰਦਾ ਰਿਹਾ, ਉਹਦਾ ਸਾਰਾ ਕੁਝ ਤੇ ਮੈਂ ਕਬਜ਼ੇ ਚ ਲੈ ਲਿਆ ਜੀ ਜੀ ਜੀ, ਪਰ ਉਹਨੂੰ ਇੱਕ ਗਲਾਸ ਪਾਣੀ ਵੀ ਨਾ ਦਿੱਤਾ, ਉਹਨੂੰ ਮੈਂ ਦਵਾਈ ਨਾ ਲੈ ਕੇ ਦਿੱਤੀ, ਡਾਕਟਰ ਕੋਲ ਨਾ ਲੈ ਕੇ ਗਿਆ, ਉਹਦੀ ਮੈਂ ਸੇਵਾ ਨਹੀਂ ਕੀਤੀ, ਉਹਦੇ ਲਾਗੇ ਨਹੀਂ ਬੈਠਾ, ਅੰਦਰ ਡਰ ਹੈ, ਗੱਲ ਨਹੀਂ ਸੁਣੀ, ਅੰਦਰ ਡਰ ਹੈ, ਬਿਲਕੁਲ ਜੀ, ਕਿ ਪਾਪ ਕਮਾਇਆ ਮੈਂ, ਕੋਖਲ ਹੈ, ਤੇ ਜਿਹਦੇ ਅੰਦਰ ਪਾਪ ਹੋਵੇ ਉਹ ਡਰੇਗਾ, ਤੇ ਜਿਹੜਾ ਡਰੇਗਾ ਤੇ ਫਿਰ ਉਹ ਇਹੋ ਜਿਹੇ ਝੂਠੇ ਸਹਾਰੇ ਲਏਗਾ। ਬਿਲਕੁਲ, ਹੁਣ ਰਾਤ ਨੂੰ ਆ ਗਿਆ ਸੁਪਨਾ, ਉਹ ਤੇ ਬੁੜਕ ਬੁੜਕ ਉੱਠੇਗਾ ਹੀ ਨਾ ਸਵੇਰ ਨੂੰ, ਹੁਣ ਛੇਤੀ ਭੱਜਾਂ ਕਿਤੇ ਸਹਾਰਾ ਲੱਭ ਜੇ। ਐਸੇ ਬੰਦੇ ਫਿਰ ਕਰਮ ਕਾਂਡਾਂ ਦਾ ਸਹਾਰਾ ਲੈਂਦੇ ਨੇ। ਤੇ ਹੁਣ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਉਹ ਡਰ ਗਿਆ, ਡਰਿਆ ਹੋਇਆ ਜਾ ਕੇ ਕਿਸੇ ਦੋ ਪਿੰਡ ਛੱਡ ਕੇ ਤੇ ਚੋਰੀ ਕਰ ਲਿਆ ਸਮਾਨ, ਉੱਥੋਂ ਕੁਝ ਪੈਸਾ ਵੀ ਮਿਲ ਗਿਆ, ਕੁਝ ਨਵੇਂ ਕੱਪੜੇ ਤੇ ਭਾਂਡੇ ਚੋਰੀ ਕਰ ਲਿਆ। ਸਤਿਗੁਰੂ ਕਹਿੰਦੇ ਘਰ ਆਇਆ, ਪਤਨੀ ਨੂੰ ਕਹਿੰਦਾ ਵੀ ਆ ਚੁੱਕ ਸੌਦਾ ਤੇ ਪਕਵਾਨ ਤਿਆਰ ਕਰ, ਜਾ ਕੇ ਪੰਡਿਤ ਨੂੰ ਸੱਦ ਲਿਆਇਆ, ਘਰ ਸ਼ਰਾਬ ਦਿੱਤਾ, ਤਿਆਰ ਕਰਕੇ ਭੋਜਨ ਛਕਾ ਦਿੱਤਾ, ਵਸਤਰ ਤੇ ਭਾਂਡੇ ਜਿਹੜੇ ਚੋਰੀ ਕਰਕੇ ਲਿਆਉਂਦੇ ਸਨ ਉਹ ਵੀ ਦੇ ਦਿੱਤੇ। ਸਤਿਗੁਰੂ ਕਹਿੰਦੇ ਜੇ ਮੁਹਾਕਾ ਘਰ ਮੂੰਹ ਹੈ, ਮੁਹਾਕਾ ਮਾਨੇ ਚੋਰ ਠੱਗ, ਵੀ ਜੇ ਕੋਈ ਚੋਰ ਚੋਰੀ ਕਰ ਲਿਆਵੇ ਸਮਾਨ ਦੀ, ਜੇ ਮੁਹਾਕਾ ਘਰ ਮੂੰਹ ਹੈ, ਕਰਮ ਪਿੱਤਰੀ ਦੇ ਘਰ ਵਿੱਚ ਲਿਆ ਕੇ ਉਹ ਚੋਰੀ ਦਾ ਸਮਾਨ ਪਿੱਤਰਾਂ ਦੇ ਨਿਮਤ ਦੇ ਦੇਵੇ। ਸਤਿਗੁਰੂ ਕਹਿੰਦੇ ਮੰਨ ਲਓ, ਗੱਲ ਸਮਝਣ ਵਾਸਤੇ ਮੰਨ ਲਓ ਵੀ ਇਹ ਖਵਾਇਆ ਹੋਇਆ ਪ੍ਰਸ਼ਾਦਾ, ਦਿੱਤੇ ਹੋਏ ਬਸਤਰ, ਦਿੱਤੇ ਹੋਏ ਭਾਂਡੇ ਪਿੱਤਰ ਲੋਕ ਵਿੱਚ ਪਹੁੰਚ ਜਾਣ, ਮੰਨ ਲਓ। ਸਤਿਗੁਰੂ ਕਹਿੰਦੇ ਪਹੁੰਚ ਗਏ, ਹੁਣ ਜਿਸ ਘਰ 'ਚੋਂ ਸਮਾਨ ਚੋਰੀ ਹੋਇਆ ਸੀ ਉਸ ਘਰ ਦੇ ਪਿੱਤਰ ਵੀ ਉਸ ਪਿੱਤਰ ਲੋਕ ਵਿੱਚ ਸਨ, ਤੇ ਜਿਹੜਾ ਚੋਰੀ ਕਰਕੇ ਲਿਆਇਆ ਸੀ ਉਹਦੇ ਪਿੱਤਰ ਵੀ ਪਿੱਤਰ ਲੋਕ ਵਿੱਚ ਨੇ। ਤੇ ਸਤਿਗੁਰੂ ਕਹਿੰਦੇ ਅੱਗੇ ਜਦੋਂ ਪਿੱਤਰ ਲੋਕ 'ਚ ਸਮਾਨ ਪਹੁੰਚੇਗਾ, ਹੁਣ ਜਿਨ੍ਹਾਂ ਦੇ ਘਰ ਦਾ ਅਸਲ ਵਿੱਚ ਸਮਾਨ ਹੈ, ਉਸ ਬੇਬੇ ਨੇ ਸਮਾਨ ਪਛਾਣ ਲਿਆ, ਉਹ ਕਹਿੰਦੀ ਆ ਬੂਟੀਆਂ ਵਾਲਾ ਸੂਟ ਤੇ ਮੈਂ ਪੇਟੀ 'ਚ ਰੱਖ ਕੇ ਆਈ ਸਾਂ, ਆ ਭਾਂਡੇ ਤੇ ਮੇਰੇ ਨੇ। ਸਤਿਗੁਰੂ ਕਹਿੰਦੇ ਉਸ ਚੀਜ਼ ਉੱਥੇ ਪਛਾਣੀ ਗਈ, ਪਰ ਜਿਹਦੇ ਨਿਮਤ ਦਿੱਤੀ ਗਈ ਸੀ ਉਹ ਮਾਤਾ ਪਿਤਾ ਕਹਿਣ ਲੱਗੇ ਵੀ ਇਹ ਭਾਂਡੇ ਸਾਡੇ ਨੇ, ਸਾਡੇ ਪੁੱਤਰ ਨੇ ਦਿੱਤੇ ਨੇ, ਇਹ ਕੱਪੜੇ ਸਾਡੇ ਨੇ। ਸਤਿਗੁਰੂ ਕਹਿੰਦੇ ਉੱਥੇ ਕੀ ਹੋਏਗਾ ਲੜਾਈ ਤੋਂ ਸਿਵਾਏ। ਉੱਥੇ ਫਿਰ ਬਾਣੀ 'ਚ ਸਤਿਗੁਰੂ ਨੇ ਲਿਆਕਤ ਦਾ ਵਿਅੰਗ ਕੱਸਿਆ, ਕਹਿਣ ਲੱਗੇ ਜੇ ਮੁਹਾਕਾ ਘਰ ਮੂੰਹ ਹੈ, ਘਰ ਮੈਂ ਪਿੱਤਰੀ ਦੇ, ਅੱਗੇ ਵਸਤ ਸਿਆਣੀ ਹੈ, ਅੱਗੇ ਸਮਾਨ ਵਸਤੂ ਪਛਾਣੀ ਗਈ, ਪਿੱਤਰੀ ਚੋਰ ਕਰੇ, ਮਰ ਚੁੱਕੇ ਪਿੱਤਰਾਂ ਨੂੰ ਵੀ ਚੋਰ ਬਣਾ ਦਿੱਤਾ, ਕਿੰਨੇ ਇਸ ਰਾਤ ਦੇ ਕਰਮ ਕਾਂਡ ਨੇ, ਪਿੱਤਰੀ ਚੋਰ ਕਰੇ। ਫਿਰ ਸਤਿਗੁਰੂ ਕਹਿੰਦੇ ਵੱਡੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ, ਮੁਰਸਮੀ ਮਾਨੇ ਇਨਸਾਫ, ਰੱਬ ਵੀ ਇਹ ਇਨਸਾਫ ਕਰੇਗਾ ਵੀ ਏਦਾਂ ਦਾ ਕਰਮ ਕਾਂਡ ਕਰਨ ਵਾਲੇ ਦੇ ਹੱਥ ਵੱਢ ਦਿੱਤੇ ਜਾਣ। ਹੁਣ ਹੱਥ ਵੱਢਣ ਤੋਂ ਭਾਵ ਹਕੀਕਤ ਵਿੱਚ ਹੱਥ ਵੱਢਣਾ ਨਹੀਂ, ਹੱਥ ਵੱਢਣ ਤੋਂ ਭਾਵ ਹੈ ਉਹਦੇ ਹੱਕ ਖੋਹ ਲੈਣੇ। ਆਪਾਂ ਕਹਿੰਦੇ ਦੇਖੋ ਫਲਾਨੇ ਦੇ ਹੱਥ ਵੱਢੇ ਗਏ, ਉਹਦਾ ਹੱਕ ਖੋਹਿਆ ਗਿਆ। ਸਤਿਗੁਰੂ ਕਹਿੰਦੇ ਜਿਹੜਾ ਸ਼ਰਾਧ ਕਰਾਉਣ ਦੇ ਕਰਮ ਕਰ ਰਿਹਾ ਹੈ ਇਹਦੇ ਕੋਲੋਂ ਇਹ ਕਰਮ ਕਾਂਡਾਂ ਦੇ ਹੱਕ ਖੋਹ ਲਓ, ਇਹ ਹੀ ਇਨਸਾਫ ਹੋਏਗਾ। ਵੱਡੀਆਂ ਹੱਥ ਦਲਾਲ ਕੇ ਮੁਸਫੀ ਇਹ ਕਰੇ, ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ, ਨਾਨਕ ਆਖਦੇ ਭਾਈ ਅੱਗੇ ਤੇ ਉਹੀ ਮਿਲੇਗਾ ਜੋ ਇੱਥੇ ਹਕੀਕਤ ਵਿੱਚ ਖੱਟ ਲਏਗਾ, ਕਮਾ ਲਏਗਾ, ਮਿਹਨਤ ਦੀ ਘਾਲ ਕਮਾਈ 'ਚ ਹੱਥੋਂ ਦੇ ਦੇਵੇਗਾ। ਬਹੁਤ ਵਧੀਆ ਭਾਈ ਸਾਹਿਬ ਜੀ, ਸਾਡੇ ਕੋਲ ਸਮਾਂ ਬਹੁਤ ਘੱਟ ਹੈ, ਪਰ ਦੋ ਤਿੰਨ ਸ਼ਬਦਾਂ ਦੇ ਵਿੱਚ ਜੋ ਅੱਜ ਦੀ ਜੋ ਸੰਗਤ ਹੈ, ਅੱਜ ਦਾ ਜੋ ਯੂਥ ਹੈ, ਜੋ ਇਸ ਤਰ੍ਹਾਂ ਡਾਇਵਰਟ ਹੋ ਗਿਆ ਜਾਂ ਇਹਨਾਂ ਕਰਮ ਕਾਂਡਾਂ ਦੇ ਵਿੱਚ ਉਲਝਿਆ, ਉਹਨੂੰ ਇੱਕ ਸੁਨੇਹਾ ਦਈਏ ਤੇ ਫਿਰ ਅਸੀਂ ਫਤਿਹ ਦੀ ਸਾਂਝ ਪਾਵਾਂਗੇ। ਜੀ, ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵਿਚਾਰ ਨਾਲ ਜੋੜਦੇ ਨੇ, ਤੇ ਜਦੋਂ ਸਿੱਖ ਵਿਚਾਰ ਨਾਲ ਜੁੜ ਜਾਏਗਾ ਤੇ ਵਿਚਾਰ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਦੀ ਹੋਏਗੀ, ਫਿਰ ਸ਼ਰਾਧਾਂ ਦੇ ਕਰਮ ਕਾਂਡ ਤੋਂ ਟੁੱਟ ਜਾਏਗਾ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜਦੋਂ ਵਿਚਾਰ ਆਪਣੀ ਭਾਈ ਲੈਣੇ 'ਚ ਰੱਖ ਕੇ ਉਹਨੂੰ ਆਪਣਾ
ਅੰਗ ਲਾ ਕੇ ਤੇ ਗੁਰੂ ਅੰਗਦ ਸਾਹਿਬ ਬਣਾ ਦਿੰਦੇ ਨੇ ਤੇ ਸਿੱਖਾ ਜਦੋਂ ਤੇਰੇ ਅੰਦਰ ਗੁਰੂ ਦੀ ਵਿਚਾਰ ਟਰਾਂਸਪਲਾਂਟ ਹੋਏਗੀ ਫਿਰ ਤੂੰ ਗੁਰੂ ਦੀ ਸਿੱਖਿਆ ਦਾ ਧਾਰਨੀ ਬਣ ਕੇ ਸੋਹਣਾ ਗੁਰਸਿੱਖ ਬਣ ਜਾਏਗਾ। ਤੇਰੇ 'ਚ ਵੀ ਤਬਦੀਲੀ ਤਾਂ ਹੀ ਆਏਗੀ ਜਦੋਂ ਵਿਚਾਰਾਂ ਦਾ ਧਾਰਨੀ ਬਣੇਗਾ, ਵਰਨਾ ਗੁਰੂ ਨਾਨਕ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ 'ਤੇ ਵੀ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਕਰਮਕਾਂਡ ਬਣਾ ਲਏ। ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਨੂੰ ਤਿੱਤ ਮਹਿਲ ਜੋ ਸ਼ਬਦ ਹੋਵਾ ਸੋ ਪੋਥੀ ਗੁਰ ਅੰਗਦ ਯੋਗ ਮਿਲੀ। ਬਾਣੀ ਦੀ ਪੋਥੀ ਸਪੁਰਦ ਕੀਤੀ ਗੁਰੂ ਨਾਨਕ ਸਾਹਿਬ ਜੀ ਨੇ ਗੁਰੂ ਅੰਗਦ ਸਾਹਿਬ ਜੀ ਨੂੰ, ਗੁਰਤਾ ਗੱਦੀ ਦਿੱਤੀ ਤੇ ਆਪ 1539 ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਲਹਿਣੇ ਨੂੰ ਅੰਗਦ ਬਣਾ ਕੇ ਚਰਨਾਂ 'ਚ ਮੱਥਾ ਟੇਕ ਕੇ ਕਿਹਾ ਅੱਜ ਤੋਂ ਗੁਰੂ ਅੰਗਦ ਸਾਹਿਬ। ਇਹ ਬੜੀ ਵੱਡੀ ਵਡਿਆਈ ਸੀ ਜੀ ਕਿ ਇੱਕ ਸਿੱਖ ਤੋਂ ਗੁਰਸਿੱਖ ਤੇ ਗੁਰਸਿੱਖ ਤੋਂ ਗੁਰੂ, ਇੱਕ ਗੁਰੂ ਦਾ ਰਤਬਾ ਪ੍ਰਾਪਤ ਕੀਤਾ ਜੀ। ਤੇ ਇਹਦੇ ਪਿੱਛੇ ਜੋ ਚੀਜ਼ ਉਹ ਵਿਚਾਰ ਜੀ ਸਿਧਾਂਤ ਬਿਲਕੁਲ ਕਿ ਗੁਰੂ ਦੇ ਹੁਕਮ ਨੂੰ, ਗੁਰੂ ਦੀ ਗੱਲ ਨੂੰ ਸੁਣਨਾ, ਮੰਨਣਾ, ਵਿਚਾਰਨਾ ਜੀ ਅੱਜ ਦੇ ਸਮੇਂ ਦੀ ਖਾਸ ਲੋੜ ਹੈ। ਜੇ ਅਸੀਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਪਦੇਸ਼ ਸੁਣੀਏ, ਵਿਚਾਰੀਏ ਤੇ ਮੰਨੀਏ ਤਾਂ ਫਿਰ ਯਕੀਨਨ ਅਸੀਂ ਆਪਣੇ ਉਸ ਉਦੇਸ਼ ਦੇ ਰਸਤੇ ਤੋਂ, ਆਪਣੀ ਉਸ ਮੰਜ਼ਿਲ ਤੋਂ ਨਹੀਂ ਥਿੜਕਾਂਗੇ। ਗੁਰੂ ਸਾਹਿਬ ਕਿਰਪਾ ਕਰਨ ਅੱਜ ਦੇ ਇਸ ਗਿਆਨ ਦੀ ਸਾਂਝ ਪ੍ਰੋਗਰਾਮ ਰਾਹੀਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜੋਤੀ ਜੋ ਸਮਾਉਂਦੇ ਇਸ ਦਿਹਾੜੇ 'ਤੇ ਗੁਰੂ ਸਾਹਿਬ ਦੇ ਸਿਧਾਂਤਾਂ ਅਤੇ ਵਿਚਾਰਾਂ ਬਾਰੇ ਜੋ ਭਾਈ ਸਾਹਿਬ ਜੀ ਨੇ ਚਾਨਣਾ ਪਾਇਆ, ਇਸ ਉਮੀਦ ਦੇ ਨਾਲ ਕਿ ਆਮ ਜੋ ਲੋਕ ਜਿਹੜੇ ਭਟਕੇ ਹੋਏ ਨੇ, ਸਿਧਾਂਤਾਂ ਤੋਂ ਪਰੇ ਨੇ, ਵਿਚਾਰਾਂ ਤੋਂ ਪਰੇ ਨੇ, ਉਹ ਗੁਰੂ ਨਾਨਕ ਦੀ ਵਿਚਾਰਧਾਰਾ ਦੇ ਵਿੱਚ ਆਉਣ, ਗੁਰੂ ਨਾਨਕ ਦੇ ਸਿਧਾਂਤਾਂ ਦੇ ਨਾਲ ਜੁੜਨ ਅਤੇ ਉਸ ਅਕਾਲ ਪੁਰਖ ਪਰਮਾਤਮਾ ਦੀ ਖੁਸ਼ੀ ਦੇ ਕਿਰਪਾ ਦੇ ਪਾਤਰ ਬਣਨ। ਸੰਗਤ ਜੀ, ਇਸ ਵੇਲੇ ਹੁਣ ਸਮਾਂ ਹੈ ਸਮਾਪਤੀ ਦਾ। ਅੱਜ ਦਾ ਇਹ ਗਿਆਨ ਦੀ ਸਾਂਝ ਪ੍ਰੋਗਰਾਮ ਹੁਣ ਇੱਥੇ ਹੀ ਸੰਪੂਰਨ ਹੁੰਦਾ ਹੈ। ਅਗਲੀ ਵਾਰ ਅਗਲੇ ਐਪੀਸੋਡ ਦੇ ਵਿੱਚ ਇੱਕ ਹੋਰ ਨਵਾਂ ਪ੍ਰੋਗਰਾਮ, ਨਵੀਂ ਵਿਚਾਰਧਾਰਾ ਦੇ ਨਾਲ, ਨਵੇਂ ਸਿਧਾਂਤ ਦੇ ਨਾਲ, ਆਰਤੀ ਦੇ ਨਾਲ ਅਸੀਂ ਰੂਬਰੂ ਕਰਾਂਗੇ। ਭਾਈ ਸਾਹਿਬ ਜੀ, ਗਿਆਨ ਦੀ ਸਾਂਝ ਪ੍ਰੋਗਰਾਮ ਦੇ ਵਿੱਚ ਅਕਾਲ ਚੈਨਲ ਰਾਹੀਂ ਆਪਣੇ ਦਿੱਤੇ ਹੋਏ ਵੱਡਮੁੱਲੇ ਯੋਗਦਾਨ ਦੇ ਲਈ ਅਸੀਂ ਆਰਤੀ ਦੇ ਰਿਣੀ ਹਾਂ। ਮਾਂ ਜੀ ਦਾ ਬਹੁਤ ਬਹੁਤ ਧੰਨਵਾਦ। ਆਓ ਸੰਗਤਾਂ ਦੇ ਨਾਲ ਪਤੇ ਸਾਂਝੀ ਕਰੀਏ। ਗੁਰੂ ਸਾਹਿਬ ਕਿਰਪਾ ਕਰਨ ਜੀ, ਸੰਗਤ ਜੀ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ